सत श्रीकाल जी सारे वीरां नूं। अज की वीडियो भीरे आपां पावांगे 4 महीने तो लैके जिवें आपां 9-10 महीने तक दीआं बच्चियां बारे आपां गल करांगे। ते इहदे च पिछली वीडियो दे विच आपां पाई सीगी 3 महीने तक वालीआं दी, ते उहदे विच आपां सारा जिहड़ा सीगा वी 3 महीने दीआं बच्चियां नूं आपां किवें केयर करदे आं उहदे बारे विच आपां दस्सिआ सीगा। ते हुण आपां अज 9 महीने तक दीआं बच्चियां दी गल करदे आं। इहदे च भीरे सब तों पहलां आपां की करना, जिवें आपां भी थोड़ा थोड़ा दुध करके इन्हों का आप बंद करना, एकोदम दुध नहीं बंद करना है। जिमें जो बछी अपनी मन के चलो 3 महीने की होने के 10 दिन रह गए तो उदों दुध आ जोड़ा वह किलो कर लो, एक टाइम का अद्धा किलो करके उदू बाद फिर थोड़ा थोड़ा करके बंद करो। ये नहीं है भी जिमें हम अपनी बछी में आप 3-4 किलो दुध पिलाने होंने उदू बाद गब्बी वड्डी होगी वह आप उकने बंद कर दीए। एक आप देखना भीरे भी जी अपनी बछी आ जो 2-2.5 किलो फीड खाण लग गई तो आप दुध बंद करना, उन्ना चेर आप जोड़ा है दुध चाहे ना बंद करो। और आप 3-3.5 महीने तक भी पिला देंगे या 3.25 महीने तक, 10-15 दिन जो वध भी पी लूगी तो कोई गल नहीं। कई बछियाँ ऐ हों जिमें बहुत बछरू का यहोजे होंगे ने भी जोड़े अपने छेती फीड खाण लग जाते हैं, बहुत 2.5 किलो 3 किलो तक भी फीड खा लेंगे ने, पर आप 3 किलो तो ज़्यादा भी नहीं खवानी हैगी, भी कोई इन्ना खास फायदा नहीं है। अपना 2-2.5 किलो के बच्च ही रखनी। तो जे हूँ अपनी बछी हले नहीं खाण लगी हैगी फीड, तो फिर आप दुध आ जोड़ा वह थोड़ा जहा होर टाइम भी पिला सकते हैं, कोई ये चंगी गल नहीं हैगी। तो आम जदों आपां तुसीं कोशिश ये करया करो जदों बच्ची दा आपां जिहड़ी उह जन्म लैंदी आ उहदों 2-3 दिन बाद ही उहदी जिहड़ी फीड आ उह मूहरे रखण लग जाओ। उहनूं बाला ये ना करया करो भी हले तां इह छोटी आ इहने फीड खाण ही नहीं लगना हैगा, वी उह आपां नूं उहदे तक कोई उहने आपे खाण लग जाणा। जदों उहदे मूहरे पई आ आपां नूं की पता 24 घंटिआं दे विच उह कदों उहदे विच उहने जीभां मारनीआं ने, उहने चट्टणा कोले नूं, ते उहने नाल उहदे नाल फीड भी उहनूं टेस्ट बण जाणा। उम्मीद मतलब 15 दिन उहने 10-15 दिन उहनूं सिखण नूं ही लग जाणे ने। जे आप फीड ही वो मूहरे 15 दिन की बछी दे जाके आप रखन लगांगे फिर 10-15 दिन उन्होंने फिर सीखने लगनगे। ये तो है नहीं भी अज वो मूहरे आप फीड धरी तो वह दवा दव खाण लग गई, इस करके आप जो है फीड वो छेती तो छेती धरो। जे आप 15 दिन के मूहरे धरांगे तो जाके उन्हें 25-28 दिन की फीड खाण लगेगी। जो 25-28 दिन की फीड खाण लगी तो 2.5 महीने तक हले उन्हें किलो फीड मसा खाण लगना, उधरों आप दुध बंद कर देना फिर अपनी बछी छोटी जी रह जानी। तो बाकी ये की आ भी आप है भी जी चिचड़ा की आ देखभाल वो आपकी जरूर करो। पिंजरे वाली बछी जानी जदों तो लैके ही आप वी होंगी तक वैसे तो चिचड़ा का ख्याल तो आप सारे एनीमल का ही रखना, गावों का भी रखना, यह नहीं है कोई भी कलियां बछियों का ही रखना, पर जी एक छोटी बछी आ अपना जोड़ा छोटा काफ आनू थोड़े जे चिचड़ ज़्यादा लग गया दुध दुध पीद करके। तो इन्हें अपने जो इनू एक बेटी चिचड़ लग गए ये तो फिर अगे अपने सारे फार्म के चिचड़ आ जाएंगे जिंद फिर आप बहुत ही ज्यादा प्रॉब्लम आऊगा, बिना किसी मतलब दिया बीमारियां लैके आऊगा जिदा के कोई अपने फार्म लैंक नहीं है, वह भी बीमारियां उत्थे फिर अपने आनगियां जे अपने चिचड़ हो। इस करके छोटे बच्चे तो ही ख्याल रखो भी इन्हों के कोई चिचड़ वगैरह ने तो उन्होंने हैगी दवाई लाओ। ये भी आप एक वीडियो बना के पाई हुई है चिचड़ा तो भी आप रोकथाम किमें कर सकते हैं, तो सारे फार्म के आप स्प्रे करो इन्हों टाइम टू टाइम आ जी इन्हों की वो दवाई आप देंदे रहो तो भी वह चिचड़ वगैरह जोड़े आपदे इन्हों ना लगन। तो हूँ इस पीरियड के भीर जी आप जो दुध बंद हो गया तो आप काफ ग्रोअर जिमें आप पहला काफ स्टार्टर फीड पाते थे तो हूँ आप काफ ग्रोअर फीड स्टार्ट कर लेनी आ। जी काफ ग्रोअर फीड आ ये तुसी किसी भी कंपनी की लै सकते हो, आप कोई किसी कंपनी का नाँ नहीं लेंदे है, वह हो जाता भी ये खामनी इन्हें कंपनी का क्यों भी नाँ ये ज़्यादा लेंदे ने आए लोग कभी किस्म के सवाल करता अगला, पर आप जिहड़ी थोनू वधिया लगती आ तुसी वो लैके पाओ कोई चक्कर नहीं है। तो मेन तो ऐ आ भी थोड़ी सही डोज के जी हैगी फीड पाओ। जी अपनी 3-4-5 महीने की बछी है इनू 600-700 ग्राम तक आप तूड़ी पा दो, कोशिश करो भी जिवें हुण बरसीन वगैरह हुंदा अपने उह जे उहनूं आपां सुका के पा लईए तां ज़्यादा वधिया, चाहे आपां 1-2 दिन की धुप्प च जां उहनूं छां दे विच सुका लो, सुका के उहनूं थोड़ा जिहा पाओ उह ज़्यादा वधिया, उहदे नाल मोक वगैरह पशुआं नूं नहीं लगदी हैगी। ते नहीं तां उदां ही जिवें हैगा जे नहीं कोई आपदा इन्ना कर सकदा हैगा आपां पा सकदे हां, कोई इहदे च कोई प्रॉब्लम नहीं हैगी, पर सुका के थोड़ा जिहा पाईए तां उह ज़्यादा वधिया। ते 2 किलो आपां इहनूं फीड पाउणी आ। तो जदों भीरे अपनी बछी आ जी 7-8-9 महीने की होगी
ਉਦੋਂ ਫਿਰ ਇਹਨੂੰ ਆਪਾਂ ਨਾਲ 4-5 ਕਿਲੋ ਜਿਹੜਾ ਹੈਗਾ ਸਾਈਲੇਜ ਵੀ ਐਡ ਕਰ ਸਕਦੇ ਹਾਂ, ਪਰ ਆਪਾਂ 3-4-5 ਮਹੀਨੇ ਦੀ ਨੂੰ ਜ਼ਿਆਦਾ ਸਾਈਲੇਜ ਨਹੀਂ ਪਾਉਣਾ। ਉਹਦੇ ਨਾਲ ਕੀ ਹੋ ਜਾਣਾ ਵੀ ਫਿਰ ਇਹਨਾਂ ਦੇ ਪੇਟ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਆਪਣੀ ਬੱਚੀ ਆ ਵੀਰੇ ਇਹ 4-5 ਮਹੀਨੇ ਦੀ ਆ, ਉਦੋਂ ਆਪਾਂ ਨੂੰ ਬਾਹਲਾ ਜ਼ਿਆਦਾ ਇਹਨੂੰ ਕੋਈ ਸਾਈਲੇਜ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਬੱਚੀ ਆਪਣੀ 7-8-9 ਮਹੀਨੇ ਦੀ 6 ਮਹੀਨੇ ਦੀ ਤੋਂ ਪਲੱਸ ਚਲੀ ਜਾਂਦੀ ਆ, ਫਿਰ ਇਹਨੂੰ ਤੁਸੀਂ ਸਾਈਲੇਜ ਪਾਓ। 4-5 ਕਿਲੋ ਸਾਈਲੇਜ ਆ ਜਿਹੜਾ ਆਪਾਂ ਉਹ ਪਾ ਸਕਦੇ ਹਾਂ। ਅਤੇ ਜਿਵੇਂ ਜਿਵੇਂ ਫਿਰ ਆਪਣੀ ਬੱਚੀ ਵੱਡੀ ਹੋਈ ਜਾਂਦੀ ਆ, ਉਵੇਂ ਉਵੇਂ ਇਹਦਾ ਆਪਾਂ ਸਾਈਲੇਜ ਵਧਾਈ ਚੱਲੋ। ਅਤੇ ਨਾਲ ਜਿਹੜੀ ਫੀਡ ਆ ਉਹ ਆਪਾਂ ਨੂੰ ਬਸ 2.5-3 ਕਿਲੋ ਫੀਡ ਬਹੁਤ ਆ। ਕੋਈ ਐਵੇਂ ਬਾਹਲਾ 5-6 ਕਿਲੋ ਫੀਡ ਵੀ ਉੱਨੀ ਦਾ ਨਹੀਂ ਕੋਈ ਹੈਗਾ। ਅਗਲਾ ਕਹਿੰਦਾ ਫੀਡ ਖਾ ਕੇ ਵੱਡੀ ਹੋਣੀ ਆ, ਉਹ ਤਾਂ ਜਦੋਂ ਹੁਣ ਜਿਵੇਂ ਜਿਹੋ ਜਿਹੇ ਬੱਚੀ ਦੇ ਆਪਣੇ ਦੇ ਮਾਂ ਪਿਓ ਨੇ ਇਹਦੇ ਉਹਦੇ ਜਿਹੜੀ ਹੈਗੀ ਆ ਉਹਦੇ ਹਿਸਾਬ ਨਾਲ ਵੀ ਇਹਨੇ ਆਪਦਾ ਕੱਦ ਵੱਡਾ ਕਰਨਾ। ਜੇ ਹੁਣ ਆਪਣੀ ਗਾਂ ਹੀ ਛੋਟੇ ਜਿਹੇ ਕੱਦ ਦੀ ਆ ਜਿਹਤੋਂ ਆਪਾਂ ਬੱਚਾ ਲਿਆ, ਤਾਂ ਉਹਦੇ ਫਿਰ ਗਾਂ ਬੱਚੀ 'ਤੇ ਵੀ ਤਾਂ ਮਗਰ ਅਸਰ ਜਾਊਗਾ ਨਾ, ਉਹ ਵੀ ਆਪਣੀ ਛੋਟੇ ਕੱਦ ਦੀ ਰਹੂਗੀ। ਅਤੇ ਹੁਣ ਕਈ ਵਾਰ ਆਪਾਂ ਕੀ ਕਰਦੇ ਹਾਂ ਫਾਰਮਾਂ ਦੇ ਵਿੱਚ ਆਪਾਂ ਦੇਖਦੇ ਹਾਂ ਜਾਂ ਆਪਾਂ ਵੀਡੀਓ ਦੇਖਦੇ ਹਾਂ, ਉਹਦੇ 'ਚ ਆਪਾਂ ਇਹ ਚੀਜ਼ ਦੇਖਦੇ ਹਾਂ ਵੀ ਉਹ ਬੱਚੀਆਂ ਨੇ ਜਿਹੜੀਆਂ ਉਹ ਵੱਡੀਆਂ ਨੇ ਅਤੇ ਇੰਨੇ ਮਹੀਨੇ ਦੀਆਂ। ਜਿਵੇਂ ਹੁਣ ਮੇਲੇ 'ਤੇ ਸੀਗੀਆਂ ਬੱਚੀਆਂ ਉੱਥੇ ਪਿੰਜਰਿਆਂ ਦੇ ਵਿੱਚ ਰੱਖੀਆਂ ਹੋਈਆਂ, ਉੱਥੇ ਹਰ ਇੱਕ ਬੰਦਾ ਇਹ ਕਹਿੰਦਾ ਸੀ, ਅਗਲਾ ਕਹਿੰਦਾ ਜੀ ਕਿੰਨੀ ਵੱਡੀ ਬੱਚੀ ਆ ਇਹ, ਵੀ ਉਮਰ ਇਹਦੀ ਹਲੇ ਇੰਨੀ ਕਾ। ਉਹ ਖਾਮਨੀ 'ਚ ਉਹ ਲੋਕ ਝੂਠ ਮੰਨਦੇ ਸੀਗੇ ਵੀ ਪਤਾ ਨਹੀਂ ਇਹ ਐਵੇਂ ਝੂਠ ਲਿਖ ਕੇ ਰੱਖਿਆ ਹੋਇਆ ਇੱਥੇ। ਉਹਦੇ 'ਚ ਵੀ ਇਹ ਝੂਠ ਵਾਲੀ ਗੱਲ ਨਹੀਂ ਹੁੰਦੀ ਹੈਗੀ। ਤੁਸੀਂ ਆਪਣੇ 'ਤੇ ਵੀ ਇਨਸਾਨਾਂ 'ਤੇ ਵੀ ਇਹ ਚੀਜ਼ ਦੇਖ ਕੇ ਚੱਲੋ ਵੀ ਜਿਹਦੇ ਮਾਂ ਬਾਪ ਦੀ ਹਾਈਟ ਜ਼ਿਆਦਾ ਆ ਉਹਨਾਂ ਦੇ ਗਾਹਾਂ ਬੱਚਿਆਂ ਦੀ ਵੀ ਹਾਈਟ ਜ਼ਿਆਦਾ ਆਉਂਦੀ ਆ। ਜਿਹਦੇ ਮਾਂ ਪਿਓ ਛੋਟੀ ਹਾਈਟ ਦੇ ਨੇ ਉਹਨਾਂ ਦੇ ਗਾਹਾਂ ਬੱਚੇ ਵੀ ਅੱਗੇ ਜਾ ਕੇ ਕੱਦ ਨੇ ਜਿਹੜੇ ਉਹਨਾਂ ਦੇ ਛੋਟੇ ਰਹਿੰਦੇ ਨੇ। ਵੀ ਇਸ ਤਰ੍ਹਾਂ ਜਿਹੜੀ ਚੀਜ਼ ਆ ਉਹ ਹੈਗੀ ਮਾਂ ਪਿਓ ਦੇ ਉੱਪਰ ਵੀ ਉਹਨੇ ਜਾਣਾ। ਜੇ ਹੁਣ ਆਪਣੇ ਕੋਲ ਗਾਂ ਹੀ ਆ, ਜਿਹੜੀ ਗਾਂ ਤਾਂ ਆਪਣੇ ਕੋਲ ਉਹ 15 ਲੀਟਰ ਵਾਲੀ ਆ, ਭੋਰ ਛੋਟੀ ਜਿਹੀ ਹਾਈਟ ਦੀ, ਅਤੇ ਉਹਦੇ ਜਿਹੜੀ ਅੱਗੇ ਬੱਛੀ ਦਊਗੀ ਉਹ ਫਿਰ ਉਹ ਬੱਛੀ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਉਹਦੇ ਮਹਿੰਗਾ ਟੀਕਾ ਜਿਹੜਾ ਲਵਾਤਾ ਵੀ ਉਹਦੇ ਸਾਰੇ ਦੇ ਸਾਰੇ ਜਿਹੜੇ ਕਰੈਕਟਰ ਨੇ ਉਹ ਉਹਦੇ ਆਪਦੇ ਬਾਪ 'ਤੇ ਹੀ ਜਾਣਗੇ। ਉਹਦੇ ਤੋਂ ਆਪਣੇ ਜ਼ਿਆਦਾਤਰ ਆਪਣੀ ਗਾਂ 'ਤੇ ਵੀ ਜਾ ਸਕਦੇ ਨੇ, ਹੋ ਸਕਦਾ 70% ਗਾਂ 'ਤੇ ਚਲੇ ਗਏ ਹੁਣ। ਉਹਦੇ ਤੋਂ ਫਿਰ ਦੁੱਧ ਦਾ ਵੀ ਅਸਰ ਗਾਂ ਦੇ ਹਿਸਾਬ ਨਾਲ ਜਾਣਾ, ਅਤੇ ਉਹਦੀ ਹਾਈਟ ਵਗੈਰਾ ਜਿਹੜੀ ਆ ਉਹਦੀ ਬਣਤਰ ਆ ਸਰੀਰ ਦੀ ਉਹ ਸਾਰੀ ਉਹਦੇ ਹਿਸਾਬ ਨਾਲ ਜਾਊਗੀ। ਇੱਕ ਆਪਾਂ ਇਹਨਾਂ ਦਾ ਵੀਰੇ ਡੀਵਾਰਮਿੰਗ ਦਾ ਜ਼ਰੂਰ ਧਿਆਨ ਰੱਖਣਾ। ਜਿਵੇਂ ਪਹਿਲਾਂ ਆਪਾਂ 10-10-15-15 ਦਿਨ ਬਾਅਦ ਛੋਟੀ ਬੱਚੀ ਦੀ ਡੀਵਾਰਮਿੰਗ ਕਰਦੇ ਹਾਂ, ਅਤੇ ਹੁਣ ਇੰਨੀ 10-15 ਦਿਨਾਂ ਬਾਅਦ ਕਰਨ ਦੀ ਨਹੀਂ ਲੋੜ ਹੈਗੀ। ਹੁਣ ਆਪਾਂ 3 ਮਹੀਨੇ ਬਾਅਦ ਡੀਵਾਰਮਿੰਗ ਇਹਨਾਂ ਦੀ ਕਰੋ। ਡੀਵਾਰਮਿੰਗ ਵੈਸੇ ਸਾਰੇ ਆਪਾਂ ਨੂੰ ਗਾਵਾਂ ਦੀ ਵੀ ਕਰਨੀ ਚਾਹੀਦੀ ਆ, ਪਰ ਇਹਨਾਂ ਦਾ ਆਪਾਂ ਖਾਸ ਖਿਆਲ ਰੱਖਣਾ। ਇਹਨਾਂ ਦੀ ਖਾਸ ਤੌਰ 'ਤੇ ਆਪਾਂ ਡੀਵਾਰਮਿੰਗ ਕਰਨੀ ਆ, ਅਤੇ ਹਰ ਇੱਕ ਵਾਰੀ ਆਪਾਂ ਕੋਸ਼ਿਸ਼ ਕਰੋ ਵੀ ਬਦਲ ਕੇ ਸਾਲਟ ਨਾਲ ਡੀਵਾਰਮਿੰਗ ਕਰੀਏ। ਅਤੇ ਬਾਕੀ ਆਪਾਂ ਵੀਰੇ 4 ਮਹੀਨੇ ਤੋਂ ਲੈ ਕੇ 6-7 ਮਹੀਨੇ ਤੱਕ ਇਹਨਾਂ ਦੇ ਇਸ ਪੀਰੀਅਡ ਦੇ ਵਿੱਚ ਵਿੱਚ ਆਪਾਂ ਇਹਦੀ ਜਿਹੜੀ ਹੈਗੀ ਆ ਉਹ ਬਰੂਸੀਲੋਸਿਸ ਦੀ ਵੈਕਸੀਨ ਆਪਾਂ ਇਹਨਾਂ ਦੇ ਜ਼ਰੂਰ ਕਰਾਉਣੀ ਆ। ਇਹਦੇ ਵਿੱਚ ਹੈਗਾ ਆਪਣੀ ਉਹਦੇ ਨਾਲ ਆਪਣੀ ਇੱਕ ਵਾਰੀ ਉਮਰ ਦੇ ਵਿੱਚ ਆਪਾਂ ਇੱਕ ਵਾਰੀ ਵੈਕਸੀਨ ਕਰਵਾਉਣੀ ਆ, ਅਤੇ ਉਹਦੇ ਨਾਲ ਆਪਣੀ ਸਾਰੀ ਉਮਰ ਜਿਹੜੀ ਗਾਂ ਉਹ ਸੇਫ ਰਹੂਗੀ। ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ 6-7 ਮਹੀਨੇ 'ਚ ਗਾਂ ਆਪਣੀ ਬੱਚਾ ਸਿੱਟਦੀ, ਉਹ ਕਈ ਵਾਰ ਬਰੂਸੀਲੋਸਿਸ ਦੀ ਬਿਮਾਰੀ ਨਾਲ ਸਿੱਟ ਦਿੰਦੀ ਆ। ਇਹਦੇ 'ਤੇ ਆਪਾਂ ਇੱਕ ਅਲੱਗ ਵੀਡੀਓ ਬਣਾ ਕੇ ਪਾ ਦਾਂਗੇ ਇਸ ਟੌਪਿਕ ਦੇ ਉੱਪਰ, ਅਤੇ ਉਹ ਵੈਕਸੀਨ ਆ ਜਿਹੜੀ ਉਹ ਜ਼ਰੂਰ ਆਪਾਂ ਲਾਉਣੀ ਆ। ਉਹ ਤੁਸੀਂ ਆਪਦਾ ਪਤਾ ਕਰ ਲਿਓ, ਜਿਹੜੇ ਕੋਈ ਫਾਰਮਰ ਨੇ ਆਪਣੇ ਨੇੜੇ ਹੁੰਦੇ ਨੇ ਜਾਂ ਕੋਈ ਆਪਣਾ ਦੋਸਤ ਹੁੰਦਾ ਵੀ ਉਹ ਤੁਸੀਂ ਕਿੱਥੋਂ ਲੈ ਕੇ ਲਾਉਂਦੇ ਹੋ, ਉਹ ਨੰਬਰ ਵਗੈਰਾ ਲੈ ਕੇ ਤੁਸੀਂ ਕੰਪਨੀ ਵਾਲਿਆਂ ਦਾ ਕਿਸੇ ਦਾ ਉਹਨਾਂ ਤੋਂ ਵੈਕਸੀਨ ਲੈ ਕੇ ਅਤੇ ਫਿਰ ਉਹ ਤੁਸੀਂ ਲਾ ਲਓ। ਅਤੇ ਕਈ ਵਾਰ ਇਹ ਮਿਲਦੀ ਵੀ ਨਹੀਂ ਹੁੰਦੀ ਹੈਗੀ, ਪਰ ਤੁਸੀਂ ਇਹ ਚੀਜ਼ ਜਿਹੜੀ ਹੈਗੀ ਆ ਉਹ ਧਿਆਨ 'ਚ ਰੱਖਣੀ ਆ ਪੂਰੀ। ਇੱਕ ਆਪਾਂ ਇਹਨਾਂ ਦਾ ਵੀਰੇ ਵੇਟ ਆ ਜਿਹੜਾ ਉਹ ਜਾਣੀ ਮਹੀਨੇ ਬਾਅਦ ਆਪਾਂ ਉਹ ਚੈੱਕ ਕਰਦੇ ਰਹੋ। ਉਹ ਵੇਟ ਕਰਨ ਵਾਸਤੇ ਆਪਾਂ ਨੂੰ ਹੈਗਾ ਜਿਹੜਾ ਫੀਤਾ ਵੀ ਮਿਲ ਜਾਂਦਾ, ਅਤੇ ਉਹ ਤੁਹਾਨੂੰ PDS ਤੋਂ ਮੁੱਲਾਪੁਰ ਤੋਂ ਵੀ ਮਿਲ ਜੂਗਾ, ਅਤੇ ਜਾਂ ਤੁਸੀਂ ਕੋਈ ਐਮਾਜ਼ੋਨ ਵਗੈਰਾ ਤੋਂ ਜਾਂ ਜਿੱਥੋਂ ਕਿਤੋਂ ਤੁਹਾਨੂੰ ਠੀਕ ਲੱਗਦਾ ਲੈ ਲਓ। ਵੈਸੇ ਮੇਲੇ ਦੇ ਉੱਤੋਂ ਕੀ ਬਹੁਤ ਬੰਦੇ ਲੈ ਕੇ ਗਏ ਨੇ ਉਹ ਫੀਤੇ, ਅਤੇ ਨਹੀਂ ਫਿਰ ਆਪਣੇ ਆਮ ਜਿਹੜਾ ਦੂਜਾ ਇੰਚੀ ਟੇਪ ਹੁੰਦਾ ਆਮ ਫੀਤਾ ਜਿਹੜਾ ਮਿਸਤਰੀਆਂ ਕੋਲ ਹੁੰਦਾ, ਉਹਦੇ ਨਾਲ ਵੀ ਕਿਵੇਂ ਵੇਟ ਕੱਢਦੇ ਆ, ਉਹਦੇ ਨਾਲ ਵੀ ਵੇਟ ਕੱਢ ਲੈਂਦੇ ਹੁੰਦੇ ਹਾਂ ਆਪਾਂ, ਅਤੇ ਉਹ ਆਪਾਂ ਵੀਡੀਓ 'ਚ ਇੱਕ ਦਿਨ ਦਿਖਾਵਾਂਗੇ ਵੀ ਵੇਟ ਆ ਜਿਹੜਾ ਉਹ ਕਿਵੇਂ ਕੱਢਿਆ ਜਾਂਦਾ, ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਉਹ ਇੱਕ ਆਪਾਂ ਨੂੰ ਗੈਸ ਹੋ ਜਾਂਦਾ ਵੀ ਇੰਨਾ ਕੁ ਵੇਟ ਆ, ਜਿਵੇਂ ਮੰਨ ਕੇ ਚੱਲੋ ਆਪਣੀ ਬੱਚੀ ਦਾ 1 ਕੁਇੰਟਲ 30 ਕਿਲੋ ਵੇਟ ਆ, ਤਾਂ ਮੰਨ ਕੇ ਚੱਲੋ ਉਹਦੇ ਵਿੱਚ 25 ਕਿਲੋ ਜਾਂ 35 ਕਿਲੋ ਆਜੂਗਾ, ਇੰਨਾ ਕੁ 5-4 ਕਿਲੋ ਦਾ ਫਰਕ ਪੈ ਸਕਦਾ, ਕੋਈ ਚੱਕਰ ਨਹੀਂ ਹੈਗਾ। ਪਰ ਉਹਦੇ ਨਾਲ ਇੱਕ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਸਾਡੀ ਬੱਚੀ ਆ ਜਿਹੜੀ ਉਹ ਇੰਨੀ ਕੁ ਉਮਰ ਦੇ ਉੱਤੇ ਇੰਨੇ ਕੁ ਵਜਨ ਦੀ ਆ, ਅਤੇ ਉਹਦੇ ਹਿਸਾਬ ਨਾਲ ਜਦੋਂ ਆਪਣੀ ਬੱਚੀ ਹੋਊਗੀ ਉਮਰ ਦੇ ਹਿਸਾਬ ਨਾਲ ਉਹ ਵੇਟ ਆ ਜਿਹੜਾ ਉਹਦਾ ਉਨਾ ਪੂਰਾ ਆਊਗਾ। ਉਹ ਪਿਛਲੀ ਵੀਡੀਓ ਦੇ ਵਿੱਚ ਆਪਣਾ ਚਾਰਟ ਪਾਇਆ ਹੋਇਆ, ਉਹਦੇ 'ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਉਮਰ ਦੇ ਵਿੱਚ ਕਿੰਨਾ ਜਿਹੜਾ ਵੇਟ ਆ ਚਾਹੀਦਾ। ਜਰਸੀ ਦਾ ਵੀ ਆ ਅਤੇ ਆਪਣਾ HF ਦਾ ਵੀ ਦਿੱਤਾ ਹੋਇਆ, ਅਤੇ ਉਹਨੂੰ ਵੀਡੀਓ ਨੂੰ ਤੁਸੀਂ ਦੇਖੋਗੇ ਤਾਂ ਉਹ ਸਾਰੀਆਂ ਗੱਲਾਂ ਤੁਹਾਨੂੰ ਉਹਦੇ ਵਿੱਚ ਵੀ ਪਤਾ ਲੱਗਣਗੀਆਂ। ਅਤੇ ਉਹ ਦੇਖਣ ਨਾਲ ਫਿਰ ਆਪਾਂ ਨੂੰ ਕੀ ਹੋਊਗਾ ਵੀ
ਇਹਦਾ ਵੇਟ ਜੇ ਆਪਾਂ ਨੂੰ ਲੱਗਦਾ ਵੀ ਜ਼ਿਆਦਾ ਆ ਵੇਟ ਤਾਂ ਕੋਈ ਚੱਕਰ ਨਹੀਂ, ਪਰ ਪੇਟ ਵੱਡਾ ਨਾ ਕੀਤਾ ਹੋਵੇ, ਉਹਨੇ ਢਿੱਡ ਵੱਡਾ ਨਾ ਕੀਤਾ ਹੋਵੇ। ਅਤੇ ਉੱਦਾਂ ਵੈਸੇ ਜੇ ਆਪਣੀ ਬੱਚੀ ਦਾ ਵੇਟ ਘੱਟ ਆ ਤਾਂ ਫਿਰ ਉਹਦੀ ਥੋੜ੍ਹੀ ਵਾਲੀ ਆਪਾਂ ਜਿਹੜੀ ਹੈਗੀ ਆ ਡਾਇਟ ਪਲਾਨ ਆ ਆਪਾਂ ਉਹਦਾ ਸੈੱਟ ਕਰ ਸਕਦੇ ਹਾਂ ਵੀ ਇਹ ਵੇਟ ਪੂਰਾ ਕਰ ਲਵੇ। ਕਈ ਵਾਰ ਬੱਚੀ ਤੁਹਾਡੀ ਜੇ ਭੋਰਾ ਘੱਟ ਵਜਨ ਹੋਊਗਾ ਉਮਰ ਦੇ ਹਿਸਾਬ ਨਾਲ 10 ਕਿਲੋ ਤਾਂ ਉਹ ਕੋਈ ਐਡੀ ਗੱਲ ਨਹੀਂ ਹੈਗੀ, ਪਰ ਪੇਟ ਵੱਡਾ ਨਹੀਂ ਹੋਣਾ ਚਾਹੀਦਾ। ਜੇ ਇੱਕ ਵਾਰੀ ਮੇਰੀ ਬੱਚੀ ਦਾ ਛੁੱਟੀ ਦਾ ਪੇਟ ਵੱਡਾ ਹੋ ਗਿਆ ਤਾਂ ਫਿਰ ਉਹ ਤੁਹਾਨੂੰ ਦੁਬਾਰੇ ਉੱਥੇ ਕੰਟਰੋਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਣਾ। ਇਹ ਹੋਊਗਾ ਆਪਣਾ ਤਾਂ ਜੇ ਆਪਾਂ ਛੋਟੀ ਉਮਰ ਦੇ ਵਿੱਚ ਉਹਨੂੰ ਜ਼ਿਆਦਾ ਪੱਠੇ ਅਤੇ ਜਾਂ ਜ਼ਿਆਦਾ ਤੂੜੀ ਆ ਜਿਹੜੀ ਉਹ ਚੀਜ਼ ਦਿੰਦੇ ਹਾਂ, ਫੀਡ ਨਾਲ ਇੰਨਾ ਜ਼ਿਆਦਾ ਪੇਟ ਆ ਜਿਹੜਾ ਉਹ ਵੱਡਾ ਨਹੀਂ ਹੁੰਦਾ ਹੈਗਾ। ਅਤੇ ਇਹ ਹੈਗੀਆਂ ਨੇ ਜਿਹੜੀਆਂ ਇਹ ਵੀਰੇ ਵੈਸੇ ਛੋਟੀਆਂ ਛੋਟੀਆਂ ਗੱਲਾਂ ਹੀ ਨੇ, ਅਸੀਂ ਵੀ ਇਹ ਇੰਨਾ ਟਾਈਮ ਦਾ ਜਿਹੜਾ ਹੈਗਾ ਉਹ ਕਹਿ ਲਓ ਤਜਰਬੇ ਕਹਿ ਲਓ ਜਾਂ ਜਿਹੜੇ ਵੱਡੇ ਫਾਰਮਰ ਨੇ ਉਹਨਾਂ ਦੀਆਂ ਅਸੀਂ ਵੀਡੀਓ ਦੇਖਦੇ ਰਹਿੰਦੇ ਹਾਂ। ਅਤੇ ਹੁਣ ਆਪਣੇ 3-4 ਵੀਰ ਨੇ ਜਿਹੜੇ ਡੈਰੀ ਫਾਰਮ ਵਾਲੇ ਉਹ ਵੀ ਵੀਡੀਓ ਪਾਉਂਦੇ ਨੇ, ਉਹਨਾਂ ਦੀਆਂ ਅਸੀਂ ਵੀਡੀਓ ਦੇਖ ਲੈਂਦੇ ਹਾਂ, ਉਹਨਾਂ 'ਚੋਂ ਵੀ ਸਾਨੂੰ ਬਹੁਤ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਮੈਂ ਤਾਂ ਕਹਿੰਦਾ ਵੀ ਹੋਰ ਵੀ ਜਿਹੜੇ ਫਾਰਮਰ ਵੀਰ ਨੇ ਉਹਨਾਂ ਨੂੰ ਵੀ ਵੀਡੀਓ ਪਾਉਣੀਆਂ ਚਾਹੀਦੀਆਂ ਨੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਇਹਦੇ ਤੋਂ ਕੋਈ ਆਪਾਂ ਨੂੰ ਆਮਦਨ ਦੇ ਲਈ ਆਪਾਂ ਵੀਡੀਓ ਪਾਉਂਦੇ ਹਾਂ। ਅਤੇ ਇਹਦੇ ਨਾਲ ਕੀ ਹੁੰਦਾ, ਇੱਕ ਨੌਲੇਜ ਹੀ ਵੱਧਦੀ ਆ, ਆਪਣੀ ਆਪਦੀ ਵੀ ਵੱਧਦੀ ਆ, ਅਤੇ ਜਿਹੜੇ ਬੰਦੇ ਦੇਖਣ ਵਾਲੇ ਨੇ ਵੀਡੀਓ ਨਵੇਂ ਫਾਰਮ ਬੰਦੇ ਨੇ ਸਟਾਰਟ ਕਰਨਾ ਜਿਹਨੂੰ ਨਹੀਂ ਇਹਦੇ ਬਾਰੇ ਹਲੇ ਪਤਾ ਉਹਨਾਂ ਦੀ ਵੀ ਵੱਧਦੀ ਆ ਨੌਲੇਜ। ਅਤੇ ਇੱਕ ਹੁਣ ਆਪਾਂ ਰੋਜ਼ ਬਸ ਮਾੜੇ ਮੋਟੇ ਕੋਈ ਨਾ ਕੋਈ ਗੱਲ ਦੇ ਟੋਪਿਕ ਦੇ ਉੱਤੇ ਵੀਡੀਓ ਪਾਉਂਦੇ ਰਹਾਂਗੇ। ਇੱਕ ਵੀਰੇ ਆਪਾਂ ਤੁਹਾਨੂੰ ਆਹ ਜਿਹੜੀ ਚੀਜ਼ ਦਾ ਦਿਖਾਉਂਦੇ ਹਾਂ, ਇੱਕ ਆਹ ਦੇਖੋ ਵੀਰੇ ਜਿਹੜੀ ਆਹ ਨਾ ਵੱਛੀ ਆ ਇਹ ਆਪਣੀ ਜੀਭਾਂ ਮਾਰਦੀ ਆ, ਇਹਨੂੰ ਵੈਸੇ ਆਪਣੇ ਟੰਗ ਰੋਲਿੰਗ ਵੀ ਕਹਿ ਦਿੰਦੇ ਨੇ। ਮਤਲਬ ਵੀ ਜੀਭ ਆ ਜਿਹੜੀ ਇਹਨੇ ਹਰ ਟਾਈਮ ਇਹਨੇ ਇੱਕਣੇ ਕੱਢੀ ਕੇ ਫਿਰੀ ਜਾਣਾ, ਬਸ ਇੱਕਣੀ ਜੀਭ ਮਾਰੀ ਜਾਣੀ ਇਹਨੇ। ਅਤੇ ਇਹਦੇ 'ਤੇ ਵੀ ਆਪਾਂ ਇੱਕ ਦਿਨ ਵੀਡੀਓ ਬਣਾਵਾਂਗੇ ਵੀ ਇਹਦਾ ਕੀ ਮਸਲਾ ਹੱਲ ਆ। ਵੈਸੇ ਇਹਦਾ ਕੋਈ ਬਾਹਲੇ ਵੱਡੇ ਹੱਲ ਲੱਭੇ ਨਹੀਂ ਹੈਗੇ ਹਲੇ ਤੱਕ ਕਿਸੇ ਨੂੰ, ਮੈਂ ਬਹੁਤ ਵੀਡੀਓ ਵੀ ਦੇਖੀਆਂ ਨੇ ਅਤੇ ਡਾਕਟਰਾਂ ਨਾਲ ਵੀ ਇੱਕ ਦੋ ਨਾਲ ਰਾਏ ਕਰੀ ਆ। ਹਾਂ ਦੇਖੋ ਇਹਨੇ ਇੱਕਣੇ ਕਰੀ ਜਾਣਾ ਸਾਰੀ ਦਿਹਾੜੀ। ਅਤੇ ਹੁਣ ਜਦੋਂ ਇਹ ਪਿੰਜਰਿਆਂ ਦੇ ਵਿੱਚ ਸੀ ਛੋਟੀ 3-4 ਮਹੀਨੇ ਦੀ, ਉਦੋਂ ਨਹੀਂ ਸੀ ਇਹ ਇੰਨੀ ਜੀਭ ਮਾਰਦੀ। ਇਹ ਜ਼ਿਆਦਾਤਰ ਤੁਹਾਨੂੰ ਜਰਸੀ ਦੇ ਵਿੱਚ ਹੀ ਦੇਖਣ ਨੂੰ ਮਿਲੂ ਇਹ ਚੀਜ਼। ਬਸ ਇਹਨੇ ਆਪਦੇ ਆਪ ਹੌਲੀ ਹੌਲੀ ਇਹਦੀ ਆਦਤ ਆ ਜਿਹੜੀ ਉਹ ਹਟ ਵੀ ਸਕਦੀ ਆ, ਕੋਈ ਚੱਕਰ ਨਹੀਂ ਹੈਗਾ। ਹਾਂਜੀ ਹੁਣ ਵੀਡੀਓ ਵੀਰ ਜੀ ਆਪਾਂ ਸਮਾਪਤ ਕਰਨ ਲੱਗੇ ਹਾਂ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ। ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਮੇਰਾ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਆ ਜਿਹੜੀ ਉਹ ਤੁਹਾਨੂੰ ਕਿਵੇਂ ਲੱਗਦੀ ਆ। ਧੰਨਵਾਦ ਜੀ ਸਾਰਿਆਂ ਦਾ।